चिड़ियों से मैं बाज लड़ाऊं तबै गोबिंद सिंह नाम सवा लाख सेक लड़ाऊं। सो वह पंक्ति जिहड़ी सीगी इहने उत्थे वरती एक गाने दे उत्ते, ते इस तरीके नाल वरती कि मैं एक इहो जिहा गायक तैयार करूंगा जिहड़ा सवा लाख दे उत्ते भारी हो। जहर की मात्रा भावे भाजी थोड़ी होवे सचैन जी, भावे ज्यादा होवे जहर यार ही होता। अज वह गलती करूंगा, कल ये वाल वेख के कोई होर भौंग गुण वाले पले, जो कोई पले गुण होनू प्रमोट जरूर करो। ये तो ड्रामेबाज बंदा, तू अपना परिवार पाल, तू मेहनत कर अपनी। मेरे को जो इस लाइन के आया ड्रामेबाजी वाली देने अपनी किरत भी छड़ी हुई है, जो कुछ वो फनी किरदार करता हो, जिद हादसा पाँगा हो, जिद लोगों का इंटरटेनमेंट करता हो तो समझ आता, पर जड़िया चावल वो मारता उन्होंने कोई सिस्टम नहीं है। देखो जो वीर इंटरव्यू लै रहा है मेरे साथ दस्तारधारी कि उन्होंने नहीं पता भी जी पंक्ति है बोल रहे दर्द की निकलना वायरल होनी है, नहीं चला उन्होंने कर देता क्लिप बाकी चौलान चला लेना टीआरपी ले लेंदा। जलंधर तो मेरे को सिंह के फोन है जी असं घर जा रहे हैं डांग फेरनी है। मैं उन्होंने समझाया भी नहीं आप कम नहीं करना, गरीब बंदा मतला मार हो जू, गरीब मार हो जू। एडा तो मूर्ख नहीं कोई भी खली ने जाके पंगा ले लिया, पता उन्होंने सारा सी। वो गल टीआरपी की आ जाती है कि काम कोई हो जाए करना भी जिदे नाल टीआरपी लैनी है। दोस्तों कदी चोणां दे विच खड़े हो जाना ते हारन तो बाद मीडिया के सामने रो के कहना कि मेरे घर दियां सी 11 वोटां जिहदे विचों मैनूं 5 ही पईआं, एक ड्रामा। उस तो बाद फिर मीडिया के सामने कपड़े फाड़ लैने, दो ड्रामा। फिर उस तो बाद खली दे उस मंच दे उत्ते जाके जिथे उस पहलवान दे नाल झगड़ा करना, झगड़ा करन तो बाद अपनी बांह तड़वानी, फिर करोना की दवाई बनानी, तां फिर परचा भी हो जाना। तुसी समझ गए होवोगे मेरे आ सारिया गल्लां दित्तों कि मैं गल किहदी कर रहा। मैं गल कर रहा नीटू शटर वाले की। यह सारे ड्रामे नीटू शटर वाले ने बहुत देर तो ही रचने शुरू किए हुए, जिदा ही पहले चोणां दे विच खड़ा सी उदों तो ही ड्रामे जिहड़े नीटू शटर वाले दे लगातार शुरू हो गए सी। पर हुण एक ऐसा ड्रामा नीटू शटर वाले ने किया जिहड़ा कि धार्मिक भावनावां नूं आहत करता पिया। नीटू शटर वाले ने गुरु साहिब दे नाल जुड़ी कोई ऐसी माड़ी टिप्पणी की है जिहदा विरोध अज हर सिख जथेबंदी कर रही है। एक ऑडियो तेजी दे नाल वायरल हुई है जिहदे विच परमजीत सिंह खालसा वल्लों नीटू शटर वाले नूं फोन किया गया, तो फोन करके उन्हूं फिटकारां पाईया गया कि अपने ड्रामे जिहड़े ने वो लगातार करते रहो, पर गुरु साहब दे नाल जुड़ी गल जे करोगे तो तुहानूं महंगी पएगी। तो हुण नीटू शटर वाले दे उत्ते परचा दर्ज कराउण दी गल भी की जा रही है। सिरलत खालसा दे सेवादार परमजीत खालसा साडे नाल मौजूद ने, जिन्हां वल्लों इह ऑडियो जड़ी वायरल भी की गई सी। बाबा जी की कहना चाहते जे बहुत ड्रामे जड़े ने यूट्यूब शटर वाले दे सामने आए ने, तो आ जड़ा ड्रामा गुरु साहब दे नाल जुड़िया सामने आ रहा की कहना चाहते हैं? हाँ जी, वाहिगुरु जी का खालसा वाहिगुरु जी की फतेह। बिल्कुल सानू तो ना इन्ना कोई ना साडा हुंदा नहीं, ना देखीदा इन्हां नूं भी की चवला मारदा फिरदा जां की करदा फिरदा। किसे तुहाडे पत्रकार वीर वल्लों इहदी इंटरव्यू लई जा रही सीगी, तुहानूं पता ही आ कि चलो गरीब आ ਉਹਨੂੰ ਥੋੜ੍ਹਾ ਬਹੁਤਾ ਕਰਦੇ ਨੇ ਵੀ ਚਲੋ ਰੋਟੀ ਚੱਲ ਜੂਗੀ ਉਹਦੀ, ਹੈ ਨਾ, ਭਲਾ ਕਰਨ ਵਾਲੇ ਬੰਨੇ ਸੋਚਦੇ ਨੇ ਕਈ ਤੁਹਾਡੇ ਵੀਰ ਭਰਾ। ਸੋ ਉਹਦੀ ਇੰਟਰਵਿਊ ਲਈ ਜਾ ਰਹੀ ਸੀ ਜਿਹਦੇ ਵਿੱਚ ਉਹਨੇ ਇਹ ਗੱਲ ਕਹੀ, ਮੈਂ ਪੂਰੀ ਇੰਟਰਵਿਊ ਇਹਦੀ ਬਾਅਦ 'ਚ ਸੁਣੀ ਆ, ਪਹਿਲਾਂ ਮੈਨੂੰ ਕਲਿੱਪ ਪਾਈ ਸੀ ਕਿਸੇ ਵੱਲੋਂ, ਜਿਹਦੇ ਵਿੱਚ ਉਹਨੇ ਸਵਾਲ ਕੀਤਾ ਕਿ ਗਾਣਾ ਜਿਵੇਂ ਤੁਹਾਨੂੰ ਪਤਾ ਚੌਲਾਂ ਮਾਰਦਾ ਵੀ ਮੇਰਾ ਲੱਖ ਗਾਣਾ ਜਿਹੜਾ ਵਾ ਉਹ ਮੈਂ ਕੱਢਣਾ ਵਾ, ਅਤੇ ਮੈਂ ਇਹੋ ਜਿਹਾ ਇੱਕ ਗਾਣਾ ਕੱਢਣਾ ਵਾ ਜਿਹੜਾ ਲੱਖ ਦੇ ਉੱਤੇ ਵੀ ਭਾਰੂ ਹੋਊਗਾ। ਪਰ ਉਦੋਂ ਐਗਜ਼ਾਮਪਲ ਦੇਣ ਲੱਗਿਆ ਉਹਨੇ ਜਿਹੜੀ ਪੰਕਤੀ ਵਰਤੀ, ਉਹਨੇ ਕਿਹਾ ਚਿੜੀਆਂ ਸੇ ਮੈਂ ਬਾਜ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਉਂ ਵਾਲੀ ਜਿਹੜੀ ਪੰਕਤੀ ਆ ਦਸਮ ਪਾਤਸ਼ਾਹ ਦੇ ਵੱਲੋਂ ਸੰਬੋਧਨ ਕੀਤੀ ਗਈ ਸੀ ਜਿਹੜੀ ਸਿੱਖਾਂ ਦੇ ਵਾਸਤੇ ਖਾਲਸੇ ਵਾਸਤੇ, ਜਿਹੜੀ ਕਿ ਪੂਰਨ ਤੌਰ 'ਤੇ ਇਸ ਤਰ੍ਹਾਂ ਵਾ ਕਿ ਚਿੜੀਓ ਸੇ ਮੈਂ ਬਾਜ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਉਂ ਸਵਾ ਲੱਖ ਸੇਕ ਲੜਾਊਂ। ਸੋ ਉਹ ਪੰਕਤੀ ਜਿਹੜੀ ਸੀਗੀ ਇਹਨੇ ਉੱਥੇ ਵਰਤੀ ਇੱਕ ਗਾਣੇ ਦੇ ਉੱਤੇ, ਅਤੇ ਇਸ ਤਰੀਕੇ ਨਾਲ ਵਰਤੀ ਕਿ ਮੈਂ ਇੱਕ ਇਹੋ ਜਿਹਾ ਗਾਇਕ ਤਿਆਰ ਕਰੂੰਗਾ ਜਿਹੜਾ ਸਵਾ ਲੱਖ ਦੇ ਉੱਤੇ ਭਾਰੀ ਹੋਊਗਾ। ਬੇਸ਼ੱਕ ਅਸੀਂ ਸਮਝਦੇ ਹਾਂ ਕਿ ਉਹਦੀ ਅਣਜਾਣਪੁਣੇ ਵਿੱਚ ਕੀਤੀ ਗਈ ਗਲਤੀ ਆ, ਕਿਉਂਕਿ ਉਹਨੂੰ ਪੰਕਤੀ ਦੇ ਅਰਥ ਵੀ ਨਹੀਂ ਪਤਾ। ਉਸ ਤੋਂ ਬਾਅਦ ਜਦੋਂ ਮੇਰੀ ਨਾਲ ਫੋਨ 'ਤੇ ਗੱਲ ਵੀ ਹੋਈ ਆ, ਜਿਹੜੀ ਰਿਕਾਰਡਿੰਗ ਤੁਸੀਂ ਸੁਣੀ ਆ ਉਹ ਤਾਂ ਅਸੀਂ ਇੱਕ ਭਾਗ ਹੀ ਸਿਰਫ ਵਾਇਰਲ ਕਰਿਆ, ਹੋਰ ਵੀ ਰਿਕਾਰਡਿੰਗ ਸਾਡੇ ਕੋਲ ਸੀਗੀ ਜਿਹ 'ਚ ਉਹਨਾਂ ਕਾਫ਼ੀ ਸਮਝਾਇਆ ਵੀ, ਉਹਨੂੰ ਦੱਸਿਆ ਵੀ ਉਹਨੂੰ ਗੁਰਬਾਣੀ ਦੇ ਅਰਥ ਕੀ ਹੁੰਦੇ ਨੇ, ਕਿੱਦਾਂ ਗੁਰਬਾਣੀ ਨੂੰ ਆਪਾਂ ਗਾਇਨ ਕਰਦੇ ਹਾਂ, ਕੀ ਮਰਿਆਦਾ ਵਾ, ਸਮਝਾਇਆ ਵੀ ਆ। ਉਹ ਤਾਂ ਜਸਟ ਇੱਕ ਤੁਹਾਨੂੰ ਪਤਾ ਜਦੋਂ ਕੋਈ ਗਲਤੀ ਕਰਦਾ ਉਹਨੂੰ ਸਮਝਾਉਣਾ ਵੀ ਪੈਂਦਾ, ਕਿਉਂਕਿ ਜੇ ਨਾ ਸਮਝਾਵਾਂਗੇ ਤੇ ਜ਼ਹਿਰ ਦੀ ਮਾਤਰਾ ਭਾਵੇਂ ਭਾਜੀ ਥੋੜ੍ਹੀ ਹੋਵੇ ਸਚੈਨ ਜੀ, ਭਾਵੇਂ ਜ਼ਿਆਦਾ ਹੋਵੇ ਜ਼ਹਿਰ ਯਾਰ ਹੀ ਹੁੰਦਾ। ਅੱਜ ਉਹ ਇਹ ਗਲਤੀ ਕਰੂਗਾ, ਕੱਲ ਨੂੰ ਇਹਦੇ ਵੱਲ ਵੇਖ ਕੇ ਕੋਈ ਹੋਰ ਭੌਂਕੂਗਾ। ਜਿਵੇਂ ਕਿ ਸੂਰੀ ਸ਼ੁਰੂ ਦੇ ਵਿੱਚ ਇੱਦਾਂ ਸ਼ੁਰੂ ਕੀਤਾ ਬੋਲਣਾ ਉਹਨੇ, ਅਤੇ ਉਹਨੂੰ ਜਦੋਂ ਕਿਸੇ ਨੇ ਕੁਛ ਕਿਹਾ ਨਹੀਂ, ਮੂੰਹ ਨਹੀਂ ਲਾਇਆ, ਅਤੇ ਉਹ ਵਾਧਾ ਵਾਧਾ ਕੱਚੀ ਲੱਸੀ ਵਾਂਗੂ ਅੱਜ ਕਿੱਥੇ ਪਹੁੰਚ ਗਿਆ। ਸੋ ਇੱਦਾਂ ਦੇ ਲੋਕ ਜਿਹੜੇ ਨੇ
ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਕੌਣ ਹੈ, ਇਹਨੂੰ ਕਾਹਤੋਂ ਪ੍ਰਮੋਟ ਅਸੀਂ ਕਰ ਰਹੇ ਹਾਂ। ਮੀਡੀਆ ਨੂੰ ਵੀ ਬੇਨਤੀ ਕਰਨਾ ਚਾਹੂੰਗਾ, ਵੇਖੋ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਹਰ ਥਾਂ ਤੇ ਜਾਂਦੇ ਹੋ, ਲੋੜਾਂ ਮੁਤਾਬਕ ਲੋਕਾਂ ਦੀ ਸਹਾਇਤਾ ਵੀ ਕਰਦੇ ਹੋ, ਗਰੀਬਾਂ ਦੀਆਂ ਪੋਸਟਾਂ ਵੀ ਤੁਸੀਂ ਪਾਉਂਦੇ ਹੋ, ਵੀ ਸੰਗਤ ਸਾਹਮਣੇ ਰੱਖਦੇ ਹੋ, ਪਰ ਇਹੋ ਜਿਹੇ ਲੋਕਾਂ ਨੂੰ ਪ੍ਰਮੋਟ ਨਾ ਕਰੋ, ਮੇਰੀ ਬੇਨਤੀ ਆ। ਕਿਉਂਕਿ ਵੇਖੋ ਕੋਈ ਗੁਣ ਨਹੀਂ ਹੈਗਾ, ਗੁਣ ਵਾਲੇ ਨੂੰ ਪੱਲੇ, ਜਿਹਦੇ ਕੋਈ ਪੱਲੇ ਗੁਣ ਹੋਵੇ ਉਹਨੂੰ ਪ੍ਰਮੋਟ ਜ਼ਰੂਰ ਕਰੋ। ਇਹ ਤਾਂ ਡਰਾਮੇਬਾਜ਼ ਬੰਦਾ, ਤੂੰ ਆਪਣਾ ਪਰਿਵਾਰ ਪਾਲ, ਤੂੰ ਮਿਹਨਤ ਕਰ ਆਪਣੀ। ਵੇਖੋ ਜਦੋਂ ਦਾ ਇਸ ਲਾਈਨ ਦੇ ਵਿੱਚ ਆਇਆ ਡਰਾਮੇਬਾਜ਼ੀ ਵਾਲੀ ਦੇ ਵਿੱਚ, ਇਹਨੇ ਆਪਣੀ ਕਿਰਤ ਵੀ ਛੱਡੀ ਹੋਈ ਆ। ਨਹੀਂ ਤਾਂ ਸੋਹਣਾ ਇਹ ਆਪਣਾ ਕੰਮ ਕਰਦਾ ਸੀ ਨਾ, ਪਰਿਵਾਰ ਪਾਲਦਾ ਸੀਗਾ, ਤੇ ਹੁਣ ਇਹਨੂੰ ਕੀ ਹੋ ਗਿਆ ਨਾ, ਵੀ ਤੁਹਾਨੂੰ ਪਤਾ ਹੀ ਆ ਜਦੋਂ ਇੱਦਾਂ ਦਾ ਕੁਛ ਹੁੰਦਾ ਤੇ ਲੋਕ ਥੋੜੀ ਬਹੁਤੀ ਮਦਦ ਕਰ ਦਿੰਦੇ ਨੇ, ਸੋ ਉਹ ਮਦਦ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੇ ਡਰਾਮੇ ਕਰਦਾ। ਪਰ ਡਰਾਮੇ ਕਰੇ ਸਾਨੂੰ ਵੇਖੋ ਕੋਈ ਮਤਲਬ ਨਹੀਂ, ਸਾਨੂੰ ਇਹਦੇ ਕੰਜਰ ਖਾਣੇ ਨਾਲ ਕੋਈ ਮਤਲਬ ਨਹੀਂ, ਜੋ ਇਹ ਕਰਦਾ ਕਰੀ ਜਾਵੇ। ਪਰ ਅਸੀਂ ਕਿਸੇ ਨੂੰ ਵੀ ਆਗਿਆ ਨਹੀਂ ਦੇ ਸਕਦੇ ਸੇਵਾਦਾਰ ਹੋਣ ਦੇ ਨਾਤੇ ਕਿ ਕੋਈ ਗੁਰ ਸਿਧਾਂਤਾਂ ਗੁਰ ਵਿਚਾਰ ਦੇ ਉਲਟ ਬੋਲੇ। ਸੋ ਇਹਦੇ ਵੱਲੋਂ ਜਿਹੜਾ ਬੋਲਿਆ ਗਿਆ ਉਹਦਾ ਅਸੀਂ ਨੋਟਸ ਲੈਂਦਿਆਂ ਹੋਇਆਂ ਨੂੰ ਸਮਝਾਇਆ ਵੀ ਆ, ਥੋੜ੍ਹੀ ਜਿਹੀ ਡਾਂਟ ਵੀ ਪਿਆਰ ਦੇ ਨਾਲ ਦਿੱਤੀ ਆ, ਕਿਉਂਕਿ ਜ਼ਰੂਰੀ ਆ। ਦੂਸਰਾ, ਤੁਸੀਂ ਪਰਚੇ ਦੀ ਜਿਹੜੀ ਗੱਲ ਕੀਤੀ, ਅਸੀਂ ਪਰਚਾ ਕਰਾਉਣ ਬਾਰੇ ਸੋਚਿਆ ਸੀਗਾ, ਪਰ ਸਾਨੂੰ ਕੁਛ ਸਿੱਖਾਂ ਦੇ ਫੋਨ ਵੀ ਆਏ, ਕੁਛ ਅਸੀਂ ਵੀ ਸੋਚਿਆ ਕਿ ਚਲੋ ਇੱਕ ਅਣਜਾਣ ਬੰਦਾ ਵਾ, ਕਿਉਂਕਿ ਇੱਕ ਹੁੰਦਾ ਉਹ ਗਲਤੀ ਜਾਣ ਬੁੱਝ ਕੇ ਕੀਤੀ ਜਾਵੇ, ਤੁਹਾਨੂੰ ਮਤਲਬ ਨੌਲੇਜ ਹੋਵੇ ਤੁਸੀਂ ਉਹ ਗਲਤੀ ਕਰ ਦਿਓ, ਇੱਕ ਹੁੰਦਾ ਵਾ ਵੀ ਅਣਜਾਣਤਾ ਬਸ ਹੋ ਜਾਣੀ, ਉਹਨੇ ਕਿਤੇ ਸੁਣੀ ਹੋਈ ਪੰਕਤੀ ਐਂ ਬੋਲਦੀ ਜਿਹਦੇ ਬਾਰੇ ਉਹਨੂੰ ਬਿਲਕੁਲ ਨਹੀਂ ਸੀ ਪਤਾ। ਸੋ ਉਹਦੀ ਉਸ ਗਲਤੀ ਨੂੰ ਸਮਝਦਿਆਂ ਹੋਇਆਂ ਉਹਦੇ ਵੱਲੋਂ ਜਿਹੜਾ ਸਾਨੂੰ ਕੁਝ ਭੈਣਾਂ ਭਰਾਵਾਂ ਦੇ ਫੋਨ ਵੀ ਕਰਾਏ ਗਏ, ਸੋ ਉਹਨੂੰ ਸਮਝਦਿਆਂ ਹੋਇਆਂ ਅਸੀਂ ਸਾਰੇ ਸਿੰਘਾਂ ਨੇ ਸਲਾਹ ਕੀਤੀ ਸੀ ਕਿ ਉਹਨੂੰ ਮਾਫ਼ ਕਰ ਦੇਣਾ ਜਿਹੜਾ ਸਭ ਤੋਂ ਵਧੀਆ ਵਾ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਉਹ ਪੇਸ਼ ਨਹੀਂ ਹੋ ਸਕਦਾ ਪਤਤਾ। ਸੋ ਸਿੱਖ ਜਥੇਬੰਦੀਆਂ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਮਾਰੇ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨੂੰ ਮਾਫ਼ੀ ਜਿਹੜੀ ਆ ਉਹ ਦੇ ਦੇਣੀ ਆ। ਹੋ ਸਕਦਾ ਉਹ ਕੱਲ੍ਹ ਨੂੰ ਜਿਹੜਾ ਉਹ ਕਹਿ ਰਹੇ ਸੀ ਕਿ ਮੈਂ ਅੰਮ੍ਰਿਤਸਰ ਆਉਣਾ, ਜਿਹੜੇ ਸੁਹਿਰਦ ਸੱਜਣ ਵਿੱਚ ਪਏ ਨੇ ਉਹਨਾਂ ਦੀ ਹਾਜ਼ਰੀ ਵਿੱਚ, ਤੁਹਾਡੀ ਮੀਡੀਆ ਦੀ ਹਾਜ਼ਰੀ ਵਿੱਚ ਉਹਨੇ ਮਾਫ਼ੀ ਮੰਗ ਲਈ। ਪਰ ਬਾਬਾ ਜੀ, ਡਰਾਮੇ ਜਿਹੜੇ ਇਸ ਤਰ੍ਹਾਂ ਦੇ ਲਗਾਤਾਰ ਹੀ ਸਾਹਮਣੇ ਆਉਂਦੇ ਨੇ, ਅਸੀਂ ਇਹ ਨਹੀਂ ਕਹਿ ਸਕਦੇ ਚਲੋ ਗੁਰੂ ਮਹਾਰਾਜ ਜੁੜਿਆ ਪਹਿਲੀ ਵਾਰੀ ਇਸ ਤਰ੍ਹਾਂ ਦੇ ਨੇ ਕੀਤਾ ਵਾ ਤੇ ਉਹਨੂੰ ਨੱਥ ਪਾਣੀ ਜ਼ਿਆਦਾ ਜ਼ਰੂਰੀ ਆ, ਪਰ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੇ ਲੋਕ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਡਰਾਮਾ ਜਾਣ ਕੇ ਰਚਦੇ ਨੇ ਕਿ ਮੈਂ ਲੋਕਾਂ ਦੇ ਵਿੱਚ ਅੱਖਾਂ ਦੇ ਸਾਹਮਣੇ ਆਵਾਂ, ਸੁਰਖੀਆਂ ਦੇ ਵਿੱਚ ਰਵਾਂ, ਕਦੀ ਕੋਈ ਡਰਾਮਾ ਕਰ ਲਿਆ, ਜਿਸ ਤਰ੍ਹਾਂ ਮੈਂ ਡਰਾਮੇ ਗਣਾ ਵੀ ਦਿੱਤੇ ਆ ਅੱਖਾਂ, ਹਰ ਇੱਕ ਬੱਚੇ ਨੂੰ ਪਤਾ ਕਿ ਇਹ ਡਰਾਮੇ ਕੀ ਕੀ ਕੀਤੇ ਜਾਂਦੇ ਨੇ, ਲੱਗਦਾ ਨਹੀਂ ਕਿ ਸੁਰਖੀਆਂ ਦੇ ਵਿੱਚ ਜਾਣ ਵਾਸਤੇ ਜਾਣ ਕੇ ਇਸ ਤਰ੍ਹਾਂ ਦੀ ਗੱਲ। ਬਿਲਕੁਲ ਕਰਦੇ ਨੇ ਜੀ ਤੁਸੀਂ, ਕਿਵੇਂ ਇਹ ਆਪਾਂ ਬਿਲਕੁਲ, ਤੁਹਾਡਾ ਜਿਹੜਾ ਪੁਆਇੰਟ ਹੈ ਬਿਲਕੁਲ ਸਹੀ ਹੈ, ਕਰਦੇ ਨੇ ਲੋਕ, ਇਹ ਤੁਹਾਡੀ ਬਿਲਕੁਲ ਗੱਲ ਸਹੀ ਆ। ਬਹੁਤ ਲੋਕ ਨੇ ਜਿਹੜੇ ਜਾਣ ਬੁੱਝ ਕੇ ਵਿਵਾਦਿਤ ਗੱਲਾਂ ਕਰਦੇ ਨੇ, ਜਿਵੇਂ ਟ੍ਰੈਂਡ ਚੱਲ ਗਿਆ ਅੱਜ ਕੱਲ ਕਿ ਸੋਸ਼ਲ ਮੀਡੀਆ ਤੇ ਕਿਸੇ ਧਰਮ ਦੇ ਵਿਰੁੱਧ ਟਿੱਪਣੀ ਕਰਦੇ ਹੋ, ਕਿਸੇ ਸ਼ਹੀਦ ਦੇ ਵਿਰੁੱਧ ਕਰਦੇ ਹੋ, ਜਿਵੇਂ ਬਾਅਦ ਚੋਂ ਮਾਫੀ ਮੰਗ ਲਾਂਗੇ, ਪਰ ਇੱਕ ਵਾਰੀ ਤਾਂ ਸੁਰਖੀਆਂ 'ਚ ਆ ਗਏ, ਲੋਕਾਂ ਨੂੰ ਤਾਂ ਪਤਾ ਲੱਗਿਆ ਕੋਈ ਹੈ, ਸੁਭਾਵਿਕ ਤੌਰ ਤੇ ਆ। ਜਦੋਂ ਇਦਾਂ ਦੀ ਕੋਈ ਗੱਲ ਕਰ ਦੇਣੀ, ਹੁਣ ਨੀਟੂ ਆ ਮੈਨੂੰ ਲੱਗਦਾ ਮੈਂ ਇਹਨੂੰ ਜਾਣਦਾ ਵੀ ਨਹੀਂ ਸੀ ਚੰਗੀ ਤਰ੍ਹਾਂ, ਤੇ ਜਦੋਂ ਇਦਾਂ ਦੀ ਗੱਲ ਆਈ, ਹੁਣ ਮੈਂ ਇਹਦੇ ਬਾਰੇ ਬੋਲਿਆ, ਲਗਭਗ ਸਾਰੇ ਚੈਨਲਾਂ ਨੇ ਚੱਕ ਕੇ ਉਹ ਇੰਟਰਵਿਊ ਚਲਾਈ, ਜਿਹੜੀ ਰਿਕਾਰਡਿੰਗ ਚਲਾਈ, ਉਹ ਵਾਇਰਲ ਹੋਈ। ਉਹ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹਨਾਂ ਲੋਕਾਂ ਦੇ ਹੁੰਦਾ ਕਿ ਅਸੀਂ ਕੁਝ ਇਹੋ ਜਿਹੀ ਗੱਲ ਕਰ ਦਈਏ ਜਿਹਦੇ ਨਾਲ ਅਸੀਂ ਲਾਮ ਲੜ ਚ ਆ ਜਾਈਏ। ਚਲੋ ਕੋਈ ਨੀ, ਬਾਅਦ ਚ ਮਾਫ਼ੀ ਮੰਗ ਹੀ ਲੈਣੀ ਆ, ਕਿਉਂਕਿ ਸਿੰਘਾਂ ਦੇ ਦਿਲ ਦਰਿਆ ਵੱਡੇ ਨੇ, ਖਾਲਸਾ ਪੰਥ ਮਾਫ਼ ਕਰਨ ਵਾਲਾ ਜਿਹੜਾ ਕਨਸੈਪਟ ਆ ਉਹ ਤੇ ਯਕੀਨ ਕਰਦਾ। ਪਰ ਕਿਤੇ ਨਾ ਕਿਤੇ ਜਿਹੜੀ ਚੀਜ਼ ਬੜੀ ਗਲਤ ਹੋ ਰਹੀ ਆ, ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਹੋ ਰਹੀ, ਦੁਰਵਰਤੋਂ ਹੋ ਰਹੀ ਆ। ਜੇ ਟੈਲੈਂਟ ਦੀ ਗੱਲ ਕਰਦੇ ਹੋ, ਜਿਹੜਾ ਐਕਚੁਅਲ ਦੇ ਵਿੱਚ ਅਸਲ ਟੈਲੈਂਟ ਆ, ਉਹ ਬਹੁਤ ਘੱਟ ਸਾਹਮਣੇ ਆਉਂਦਾ। ਮੈਂ ਬਹੁਤ ਘੱਟ ਦੇਖਦਾ, ਮੈਂ ਤੁਹਾਡੇ ਸਗੋਂ ਤੁਹਾਡੇ ਡੇਲੀ ਪੋਸਟ ਵੱਲੋਂ ਕਾਫੀ ਵਾਰ ਦੇਖਿਆ, ਬਹੁਤ ਸੋਹਣੀ ਸਰਾਹਨਾ ਤੁਸੀਂ ਕਰਦੇ ਹੋ ਕਈ ਬੱਚਿਆਂ ਦੀ, ਸੋਹਣਾ ਕੀਰਤਨ ਕਰਨ ਵਾਲਿਆਂ ਦੀ ਵੀ ਤੁਸੀਂ ਕਈ ਵਾਰੀ ਪੋਸਟਾਂ ਪਾਉਂਦੇ ਹੋ, ਜਿਹਨਾਂ 'ਚ ਕੋਈ ਗੁਣ ਆ ਉਹ ਵੀ ਪਾਉਂਦੇ ਹੋ। ਪਰ ਬਹੁਤੇ ਮੈਂ ਚੈਨਲ ਵਾਲੇ ਵੀਰ ਵੇਖੇ ਵੀ ਇਹੋ ਜਿਹੜੇ ਜਿਨ੍ਹਾਂ ਦੇ ਪੱਲੇ ਕੁਛ ਨਹੀਂ ਹੈਗਾ ਅੱਲੇ ਪੱਲੇ, ਉਹਨਾਂ ਨੂੰ ਪ੍ਰਮੋਟ ਕਰਨ ਵਾਲੇ, ਉਹਨੂੰ ਵੀ ਲੱਗਦਾ ਕਈ ਇਸ ਤਰ੍ਹਾਂ ਦੇ ਮੀਡੀਆ ਵਾਲੇ ਵੀਰਾਂ ਨੂੰ ਵੀ ਲੱਗਦਾ ਹੈ ਕੋਈ ਡਰਾਮੇ ਬਾਅਦ ਸਾਨੂੰ ਮਿਲਿਆ ਤੇ ਅਸੀਂ ਵੀ ਇੰਟਰਵਿਊ ਕਰੀ ਜਾਂਦੇ ਹਾਂ, ਤੇ ਚਲੋ ਕੋਈ ਗੱਲ ਨਹੀਂ, ਸਾਡੀ ਵੀ ਟੀਆਰਪੀ ਵਧੇਗੀ, ਇਹਦੀ ਵਧੇਗੀ, ਜੋ ਵਿਵਾਦ ਪੈਦਾ ਹੁੰਦਾ ਵੇਖੀ ਜਾਏਗੀ ਕੁਛ ਇਸ ਤਰ੍ਹਾਂ। ਆ ਸੁਖਚੈਨ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਟੀਆਰਪੀ ਦਾ ਚੱਕਰ ਆ ਸਾਰਾ, ਕਿਉਂਕਿ ਵੇਖੋ ਉਹ ਤਾਂ ਪਤਾ ਹੀ ਹੈ ਵੀ ਡਰਾਮੇਬਾਜ਼ ਲੋਕ ਨੇ ਉਹ ਜਿਹੇ ਡਰਾਮੇ ਕਰਕੇ ਤੇ, ਪਰ ਚੈਨਲ ਵਾਲੇ, ਕਿਉਂਕਿ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਚੈਨਲ ਦੀ, ਤੁਸੀਂ ਬਹੁਤ ਇੱਕ ਥੰਮ ਹੋ, ਤੁਸੀਂ ਇੱਕ ਦੇਸ਼ ਦੇ ਚੌਥਾ ਥੰਮ ਤੁਹਾਨੂੰ ਗਿਣਿਆ ਜਾਂਦਾ, ਤੇ ਜੇ ਤੁਸੀਂ ਇਦਾਂ ਦੀ ਕੋਈ ਚੀਜ਼ ਗਲਤ ਪੇਸ਼ ਕਰੋਗੇ ਜਿਹੜੀ ਮਾਨਸਿਕ ਤੌਰ ਤੇ, ਦੇਖੋ ਇੰਟਰਟੇਨਮੈਂਟ ਇੱਕ ਹੋਰ ਚੀਜ਼ ਹੁੰਦੀ ਆ, ਜਾਂ ਤਾਂ ਕੁਛ ਉਹ ਫਨੀ ਕਿਰਦਾਰ ਕਰਦਾ ਹੋਵੇ ਜਿਹਦੇ ਨਾਲ ਹਾਸਾ ਪਾਉਂਦਾ ਹੋਵੇ, ਜਿਹਦੇ ਨਾਲ ਲੋਕਾਂ ਦਾ ਇੰਟਰਟੇਨਮੈਂਟ ਕਰਦਾ ਹੋਵੇ ਤਾਂ ਸਮਝ 'ਚ ਆਉਂਦਾ, ਪਰ ਜਿਹੜੀਆਂ ਚਵਲਾਂ ਉਹ ਮਾਰਦਾ ਉਹਨਾਂ ਦਾ ਕੋਈ ਸਿਸਟਮ ਨਹੀਂ ਹੈਗਾ, ਕੋਈ ਉਹਦੀ ਕੋਈ ਜਾਂ ਦਾ ਕੋਈ ਇਹੋ ਜਿਹੀ ਚੀਜ਼ ਹੋਵੇ ਵੀ ਹਾਂ ਇੱਕ ਵੱਖਰੀ ਕਰ ਰਿਹਾ, ਪਰ ਉਹਦੇ ਵੱਲੋਂ ਜਿਹੜੀ ਤੁਸੀਂ ਡਰਾਮੇ ਗਣਾਏ ਜਿੱਦਾਂ ਦੇ, ਤਾਂ ਹੋਰ ਡਰਾਮੇ ਬਹੁਤ ਨੇ ਜਿਹੜੇ ਤੁਸੀਂ ਯਾਦ ਨਹੀਂ ਗਣਾ ਸਕੇ, ਚੇਤਾ ਭੁੱਲ ਗਿਆ ਹੋਵੇ ਤੁਹਾਨੂੰ, ਬੜੀਆਂ ਚਵਲਾਂ ਉਹਦੀਆਂ ਨੇ ਮਾਰੀਆਂ, ਜਿਵੇਂ ਦਵਾਈ ਬਣਾਤੀ ਸੀ ਕਰੋਨਾ ਦੀ, ਹੁਣ ਦੱਸੋ ਜੀ ਉਹ ਦਵਾਈ ਕੋਈ ਖਾ ਲਏ ਤੇ ਕਿਸੇ ਦਾ ਕੋਈ ਨੁਕਸਾਨ ਹੋ ਜਾਵੇ, ਵਰਲਡ ਨਹੀਂ ਬਣਾ ਸਕਿਆ ਤੇ ਨਿਊਟੂ ਛੱਡਣ ਵਾਲੇ ਬਣਾ ਦੇ।
कई तरह के गायक ने, कई तरह के प्रचारक भी अजकल आ गए ने, दूजे धर्मां दे बंदे ने। सूरी ला लो, हुण सूरी नूं तुसीं देखदे ही हो, कोई देश दे वास्ते कोई समाज वास्ते भले दी गल तां कर नहीं रहा, पर चवल कोई ना कोई मार दिंदा जिहदे विच उहनूं सोच मैं लामलाइट च रहां, मेरी सिक्योरिटी भी बिल्डअप रहे ते मैं भी लामलाइट च रहां। पर यह बहुत गलत रुझान है, यह नहीं होना चाहिए। मेरी चैनल वाले खास करके उन्होंने वीरों को बेनती भी टी आर पी के चक्कर के योजा कुछ प्रमोट ना करो। वेखो जो वीर इंटरव्यू लै रहा है मेरे साथ दस्तारधारी सी, कि उन्होंने नहीं पता भी जी पंक्ति है बोल रहे अर्थ की निकलना वायरल होनी है, नहीं चला उन्होंने कट देता क्लिप में बाकी चवलों चला लेना टी आर पी लै लेंदा। पर मैंने लगता कितना कितने वो भी बहुत वो गलती है, उन्होंने भी यह सोचना चाहिए। मैं संपर्क करने की भी कोशिश की, भी तू सीखे हाँ तू सोच भी जी पंक्ति बोली है उन्हें तू कट दे, पर उन्हें भी चलाती है पंक्ति। सो बड़ा गलत रुझान पै रहा है। कितना फिर नत्थ कितना पाई जाए इन्होंने लोगों जे इस तरह जिस तरह सिंघां दा दिल वाकया सी कहने कि जे लंगर की शुरुआत की हो सिंघ कदी पिछे नहीं हटते, पंजाब तो बाहर जाके लोगों का भला करते हैं जिथे हड़ आ जाए उत्थे जिहड़े सिंघ जाते हैं, पर इन्हों नत्थ किस तरह पाई जाए जे असीं माफ ही करी जावांगे, दिल वड्डे ने तो माफ करना साडा फर्ज है, पर इन्हों नूं माफी किन्नी देर दी जाएगी, कदों तक आपां माफी दे देंगे। मैं एक तुहाड़े उस तो पहला मैं एक गल कहना चाहुंदा, मैं जदों दी अपनी चीज वायरल हुई है मैं कुछ नौजवानों नाल मेरी विचार भी हुई, मैं कमेंट भी वेखे कुछ बच्चों के, कुछ वीर भरा कहिंदे ने भी तुसीं गरीब आदमी नूं दबा रहे हो। वेखो इत्थे मसला गरीब अमीर दा नहीं हैगा, मसला सिद्धांतां दा, मसला यह मर्यादा का भी जे कोई यह सोचता भी गरीब आ तेने कहता तेन माफ कर दियो तो अमीर ने करता तो उन्होंने फल लो, ए नहीं हुंदा। ए हुंदा भी तुहाडियां भावनावां जिहड़ियां जुड़ियां होईयां ने गुरु साहब दे सत्कार प्रति वो तुहाडियां सेम ने, उत्थे गरीब अमीर मैटर नहीं करता, मैटर यह करता भी उहदे वल्लों कीता की जा रहा, उहदे वल्लों बोलिया की जा रहा। आ जिहड़ी तुसीं गल कीती आ जिहड़ी कंट्रोल करन दी, वेखो असीं प्रशासन नूं ही पहला बेनती कर सकते हैं, साडी तां पहल हमेशा प्रशासन नूं रहिंदी आ। सूरी वाला होवे मसला कोई होर भी होवे असीं हमेशा प्रशासन कोल ही गए हां कि भाई इहनां दा, पर जे कितें हुण जिवें इहदे वाला घटना सीगी जदों वायरल हुई आ जलंधर तों, कोई सिंघ शायद जलंधर रहिंदा है, जलंधर तों मैनूं कोई सिंघां दे फोन आए जी असीं घर जा रहे इहनूं डांग फेरनी आ। मैं उन्होंने समझाया भी नहीं आपां इह कम नहीं करना, गरीब बंदा मातड़ा मार हो जू, गरीब मार हो जूगी, तुसीं मतलब गुस्से में सट फिट ला दो भाई तुहाडे ते भी परचे हो जाणगे उत्ते भी सट लग जूगी, आपां उह कम नहीं करना। समझाउण दी कोशिश करनी है, आपां जोड़ना वा तोड़ना नहीं, पर इहदा मतलब इह भी नहीं हैगा कि आपां जोड़न वाले बने तुरिआं ते असीं इन्नी खुल्ह दे दईए। बिल्कुल जे असीं कानून नूं पैर दिंदे आ कानून नूं दवांगे भी, पर इहदा मतलब इह नहीं भी जे प्रशासन नहीं कुछ करदा ते फिर असीं कुछ नहीं करांगे। असीं तां जिथों दा गुरू साहिब सेवा लैणगे रोकण वास्ते, महाराज ने डांग बख्शी है फिर डांग फेरांगे। बिल्कुल फिर डांग फिरनी ते बणदी है जेकर धार्मिक भावनावां नूं आहत पहुंचाई जावे। ਵੱਖ ਵੱਖ ਤਰੀਕੇ ਦੇ ਨਾਲ ਇਸ ਤਰ੍ਹਾਂ ਦੇ ਚਿਹਰੇ ਲਗਾਤਾਰ ਸਾਹਮਣੇ ਆਉਂਦੇ ਨੇ ਜਿਹੜੇ ਕਿ ਕਹਿੰਦੇ ਨੇ ਕਿ ਅਸੀਂ ਜੋ ਬੋਲ ਦਿੱਤਾ ਬਸ ਉਹੋ ਹੀ ਚੱਲਣਾ ਤੇ ਉਹੋ ਹੀ ਸੁਰਖੀਆਂ ਬਣ ਜਾਣੀਆਂ। ਲੋਕ ਜਿਹੜਾ ਵਹਿਮ ਹੈ ਲੋਕਾਂ ਦਾ, ਜੇ ਕਮੈਂਟਾਂ ਦੀ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਕਮੈਂਟ ਦਿੰਦੇ ਪਏ ਨੇ, ਲੋਕ ਜਿਹੜੇ ਨੇ ਕਮੈਂਟ ਦਿੰਦੇ ਨੇ ਇਸ ਤਰ੍ਹਾਂ ਦੇ ਵਾਕਿਆ ਜਿਸ ਤਰ੍ਹਾਂ ਤੁਸੀਂ ਦੇ ਰਹੇ ਸਾਨੂੰ ਕਮੈਂਟ ਆਉਂਦੇ ਨੇ, ਮੀਡੀਆ ਵਾਲੇ ਨੂੰ ਵੀ ਬੜੇ ਇਸ ਤਰ੍ਹਾਂ ਦੇ ਕਮੈਂਟ ਆਉਂਦੇ ਨੇ ਕਿ ਇਹ ਉਹਦੇ ਨਾਲ ਪੰਗਾ ਲੈਂਦੇ ਪਏ ਨੇ, ਉਹਦੇ ਨਾਲ ਨਹੀਂ ਪੰਗਾ ਲੈਂਦੇ ਪਏ। ਪਰ ਅਸੀਂ ਉਹਨਾਂ ਵੀਰਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਜਿਹੜੇ ਗਲਤ ਕਮੈਂਟ ਕਰਦੇ, ਜਾਂ ਤੇ ਫਿਰ ਉਹਨਾਂ ਨੇ ਫੇਕ ਆਈਡੀਆ ਬਣਾਈਆਂ ਹੁੰਦੀਆਂ ਨੇ ਵੀ ਅਸੀਂ ਕਮੈਂਟ ਦੇ ਦੇਣਾ ਕਿਹੜਾ ਸਾਡਾ ਸਾਡਾ ਪਤਾ ਲੱਗਣਾ, ਜੋ ਮਰਜ਼ੀ ਅਸੀਂ ਬੋਲੀ ਜਾਵਾਂਗੇ, ਤੇ ਜਾਂ ਫਿਰ ਉਹ ਵੀ ਕਿਤੇ ਨਾ ਕਿਤੇ ਵਹਿਮ ਭਰਮ ਦੇ ਵਿੱਚ ਵੜੇ। ਬਿਲਕੁਲ ਭਟਕੇ ਹੋਏ ਕਹਿ ਸਕਦੇ ਇਹਨਾਂ ਨੂੰ, ਇਹਨੂੰ ਮਾਨਸਿਕ ਨਸਲ ਕੁਛ ਹੀ ਕਹਿ ਸਕਦੇ ਹਾਂ। ਵੇਖੋ ਜਿਹੜਾ ਬੰਦਾ ਇਹ ਨਹੀਂ ਸਮਝ ਰਿਹਾ ਵੀ ਤੁਹਾਡੇ ਗੁਰੂ ਦੇ ਵਿਰੁੱਧ ਟਿੱਪਣੀ ਕੀਤੀ ਕਿਸੇ ਨੇ, ਤੇ ਜੇ ਅਸੀਂ ਉਹਨੂੰ ਸਮਝਾ ਰਹੇ ਹਾਂ, ਜੇ ਉਹਦੇ 'ਚ ਕੋਈ ਐਕਸ਼ਨ ਲੈ ਰਹੇ ਹਾਂ ਤੇ ਉਹਨੂੰ ਤੁਸੀਂ ਡਿਫੈਂਡ ਕਰ ਰਹੇ ਹੋ, ਗਲਤ ਨੂੰ ਡਿਫੈਂਡ ਕਰ ਰਹੇ ਹੋ, ਤੁਸੀਂ ਇਹ ਸੋਚੋ ਵੀ ਤੁਹਾਨੂੰ ਗੁਰੂ ਮੁੱਖ ਹੈ ਕਿ ਬੰਦਾ ਮੁੱਖ ਆ। ਕੋਈ ਇਹ ਨਹੀਂ ਕੋਈ ਅਗਲੇ ਬੰਨੇ ਬੰਦਾ ਕੌਣ ਆ ਤੇ ਉਹ ਬੰਦੇ ਨੇ ਗੁਰੂ ਸਾਹਿਬ ਦੇ ਵਿਰੁੱਧ ਬੋਲਤਾ ਤੇ ਅਸੀਂ ਇਹ ਸੋਚ ਲਈਏ ਮੂੰਹ ਲਿਹਾਜ ਰੱਖ ਲਈਏ। ਮੂੰਹ ਲਿਹਾਜ ਨਹੀਂ ਇੱਥੇ, ਇੱਥੇ ਗੱਲ ਸਿਧਾਂਤਾਂ ਦੀ ਆ ਜਾਂਦੀ, ਮਰਿਆਦਾ ਦੀ ਆ ਜਾਂਦੀ ਆ। ਦੂਸਰੀ ਗੱਲ ਠੀਕ ਆ, ਤੁਹਾਡੀ ਗੱਲ ਕੁਛ ਫੇਕ ਆਈਡੀਆਂ ਬਣਾ ਕੇ ਕਰਦੇ ਨੇ, ਕੁਛ ਉੱਦਾਂ ਕਰਦੇ ਨੇ, ਫਿਰ ਜੇ ਆਪਾਂ ਉਹਨਾਂ ਦੀ ਪਰਵਾਹ ਕਰ ਲਾਂਗੇ, ਜੇ ਹਾਥੀ ਲੰਘਦਾ ਹੁੰਦਾ ਤੁਹਾਨੂੰ ਪਤਾ ਹੀ ਹੈ ਸਿਸਟਮ ਸਾਰਾ ਜਾਣਦੇ ਹੋ, ਸਾਨੂੰ ਉੱਥੇ ਪੇਸ਼ ਕਰਨ ਦੀ ਲੋੜ ਨਹੀਂ ਵੀ ਅਸੀਂ ਸਫਾਈਆਂ ਦਿੰਦੇ ਫਿਰੀਏ। ਆਪਣਾ ਜਿਹੜਾ ਕਰਮ ਆਪਾਂ ਕਰ ਰਹੇ ਹਾਂ, ਤੁਸੀਂ ਮੀਡੀਆ ਵਾਲੇ ਕਰਦੇ ਹੋ, ਤੁਹਾਨੂੰ ਵੀ ਬਈ ਬੜਾ ਟਾਰਗੇਟ ਕੀਤਾ ਜਾਂਦਾ, ਪਰ ਤੁਸੀਂ ਸੱਚਾਈ ਪੇਸ਼ ਕਰਦੇ ਹੋ, ਜੇ ਤੁਸੀਂ ਸੱਚਾਈ ਨਾ ਪੇਸ਼ ਕਰੋਗੇ ਇਹਨਾਂ ਨੂੰ ਨੱਥ ਕਿਵੇਂ ਪਊਗੀ। ਜੇ ਆਪਾਂ ਅੱਜ ਇਹਨਾਂ ਨੂੰ ਛੱਡ ਦਿੰਦੇ ਹਾਂ, ਮੰਨ ਲਓ ਐਕਸਕਿਊਜ਼ ਕਰ ਦਿੰਦੇ ਵੀ ਛੱਡੋ ਯਾਰ ਆਪਾਂ ਇਹਨਾਂ ਨੂੰ ਕੀ ਲੈਣਾ ਨਾ, ਫੋਨ ਕਰਕੇ ਸਮਝਾਉਣਾ ਵੀ ਨਹੀਂ ਸਮਝਦੇ ਜ਼ਰੂਰੀ, ਤੇ ਕੱਲ ਨੂੰ ਇਹ ਵਧਣਗੇ, ਇਹਦੇ ਵੱਲ ਵੇਖ ਕੇ ਚਾਰ ਹੋਰ ਬੋਲਣਗੇ ਵੀ ਉਹਨੂੰ ਕੀ ਕਰ ਲਿਆ ਸੀ। ਇਹ ਚੀਜ਼ ਨੂੰ ਰੁਝਾਨ ਨੂੰ ਠੱਲ ਪਾਉਣ ਦੇ ਵਾਸਤੇ ਸਾਨੂੰ ਇਹਨਾਂ ਨੂੰ ਬੋਲਣਾ ਪੈਂਦਾ। ਮਸਲਾ ਇਹ ਨਹੀਂ ਵੀ ਉਹ ਅਮੀਰ ਆ, ਗਰੀਬ ਆ, ਮਾੜਾ ਵਾ, ਤਗੜਾ ਵਾ, ਤਗੜਿਆਂ ਵਾਸਤੇ ਵੀ ਉਹਨੇ ਵਿਰੋਧ ਕਰਦੇ ਆ, ਭਾਵੇਂ ਕੋਈ ਮੰਤਰੀ ਗਲਤ ਬਿਆਨ ਦੇਵੇ। ਮਲੂਕੇ ਵਰਗਿਆਂ ਨੇ ਗੁਰਬਾਣੀ ਦੀ ਬੇਨਤੀ ਕੀਤੀ ਸੀਗੀ, ਬੇਨਤੀ ਦੇ ਪੋਤਰੇ ਨੇ ਕੀਤੀ ਸੀ ਬਿੱਟੂ ਨੇ, ਅਸੀਂ ਉਹਦੇ ਵਿਰੋਧ ਵੀ ਖੁੱਲ੍ਹ ਕੇ ਬੋਲੇ ਸੀਗੇ। ਮੈਟਰ ਨਹੀਂ ਕਰਦਾ, ਮੈਟਰ ਇਹ ਕਰਦਾ ਵੀ ਕੋਈ ਵੀ ਬੰਦਾ, ਅਸੀਂ ਉਹਨੂੰ ਇਹ ਆਗਿਆ ਨਹੀਂ ਦੇ ਸਕਦਾ, ਪੰਥ ਕੋਈ ਵੀ ਧਰਮ ਹੋਵੇ ਉਹ ਆਗਿਆ ਨਹੀਂ ਦਊਗਾ ਕਿਸੇ ਧਰਮ ਦੇ ਟੀਕਾ ਟਿੱਪਣੀ ਕੀਤੀ ਜਾਵੇ। ਬੜੀ ਜਿਹਦਾ ਜਦੋਂ ਅਸੀਂ ਪਹਿਲਾਂ ਵੀ ਨੀਟੂ ਸ਼ਟਰਾ ਵਾਲੇ ਦੀ ਕੁਛ ਇੰਟਰਵਿਊ ਕੀਤੀਆਂ, ਉਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਕੁਛ ਕਮੈਂਟ ਦੇ ਵਿੱਚ ਅਸੀਂ ਜੀ ਗੱਲ ਕਰੀਏ, ਕੋਈ ਕਹਿੰਦਾ ਕਿ ਪਾਗਲ ਹੈ, ਕੋਈ ਕਹਿੰਦਾ ਸਮਝਦਾਰ ਹੈ, ਜਿੱਥੇ ਤੁਸੀਂ ਕਹਿੰਦੇ ਵੀ ਸਮਝਦਾਰ ਹੈ, ਬਹੁਤ ਸਮਝਦਾਰੀ ਇਹ ਗੱਲਾਂ ਕੀਤੀਆਂ ਨੇ। ਤੇ ਜੇਕਰ ਅਸੀਂ ਕਹਾਂਗੇ ਕਿ ਪੂਰਾ ਸਮਝਦਾਰ ਹੈ ਤੇ ਫਿਰ ਆਪਣੀ ਬਾਂਹ ਤੜਵਾ ਲਈ, ਭਲਵਾਨਾਂ ਦੇ ਨਾਲ ਲੜਾਈ ਕਰਕੇ ਲੱਗਦਾ ਸੀ ਕਿ ਮੈਂ ਭਲਵਾਨ ਤੋਂ ਜਿੱਤ ਨਹੀਂ ਸਕਦਾ, ਫਿਰ ਵੀ ਬਾਂਹ ਤੜਵਾ ਲਈ,
ਕਮੈਂਟਾਂ ਦੇ ਵਿੱਚ ਆ ਜਾਂਦਾ ਕੋਈ ਪਾਗਲ ਕਹਿ ਰਿਹਾ ਕੋਈ ਸਹੀ ਕਹਿ ਰਿਹਾ ਉਹਨੂੰ ਨਹੀਂ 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 ਏਡਾ ਤਾਂ ਮੂਰਖ ਨਹੀਂ ਕੋਈ ਵੀ ਖਲੀ ਦੇ ਜਾ ਕੇ ਪੰਗਾ ਲੈ ਲਿਆ, ਪਤਾ ਉਹਨੂੰ ਸਾਰਾ ਸੀ। ਉਹ ਗੱਲ ਟੀਆਰਪੀ ਦੀ ਆ ਜਾਂਦੀ ਆ ਕਿ ਕੰਮ ਕੋਈ ਹੋ ਜਾ ਕਰਨਾ ਵੀ ਜਿਹਦੇ ਨਾਲ ਜਾਣ ਚੱਲ ਜੇ ਪਰ ਟੀਆਰਪੀ ਲੈਣੀ ਮੈਂ ਟੀਆਰਪੀ ਲੈਣੀ ਆ। ਅਸਲ 'ਚ ਮੈਂ ਤੁਹਾਨੂੰ ਦੱਸਿਆ ਨਾ ਵੀ ਹੁਣ ਉਹ ਕਿਰਤ ਕਰਦਾ ਸੀਗਾ, ਕਿਰਤ ਕਰਕੇ ਉਹ ਆਪਣੀ ਦਿਹਾੜੀ ਲਾਉਂਦਾ ਸੀ, 500 ਰੁਪਏ ਮੰਨ ਲਓ ਕਮਾਉਂਦਾ ਹੋਊਗਾ। ਹੁਣ ਕੀ ਹੋ ਰਿਹਾ ਵੀ ਹੁਣ ਪੈਸਾ ਜਿਹੜਾ ਵਾ ਉਹ ਜ਼ਿਆਦਾ ਆ ਰਿਹਾ, ਕਿਉਂਕਿ ਸੁਭਾਵਿਕ ਤੌਰ 'ਤੇ ਮੈਂ ਤਾਂ ਦੱਸਿਆ ਵੀ ਕਈ ਗਰੀਬ ਵੇਖ ਕੇ ਮਦਦ ਕਰ ਦਿੰਦੇ ਨੇ, ਕਈ ਊਂ ਹੀ ਬੜੇ ਦਾਨੀ ਬੈਠੇ ਨੇ, ਚਲ ਯਾਰ ਦੇ ਦਿੰਦੇ ਹਾਂ ਨਾ, ਬੰਦਾ ਥੋੜ੍ਹਾ ਇੰਟਰਟੇਨਮੈਂਟ ਕਰਦਾ। ਬਾਹਰਲੇ ਸਾਡੇ ਵੀਰ ਜਿਹੜੇ ਬੜੇ ਦਿਆਲੂ ਨੇ ਉਹ 10-20 ਹਜ਼ਾਰ ਦੇ ਦਿੱਤਾ। ਹੁਣ ਜਿਹਨੂੰ ਭਾਜੀ ਜਿਹਨੇ 10 ਹਜ਼ਾਰ ਕਮਾਉਣਾ 2 ਮਹੀਨੇ 'ਚ, ਉਹਨੂੰ ਘੰਟੇ 'ਚ 10 ਹਜ਼ਾਰ ਰੁਪਇਆ ਆ ਗਿਆ, ਉਹਨੇ ਆਖਣਾ ਯਾਰ ਆਹ ਕੰਮ ਜ਼ਿਆਦਾ ਵਧੀਆ, ਇੱਕ ਵਾਰੀ ਬਾਂਹ ਤੁੜਾ ਲੈਣੀ। ਕੋਈ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਹ ਵੀ ਮਾਨਸਿਕ ਤੌਰ ਦੇ ਉੱਤੇ ਇਹਨਾਂ ਲੋਕਾਂ 'ਤੇ ਅਸਰ ਕਰ ਰਹੀਆਂ ਨੇ। ਜਿਵੇਂ ਹੁਣ ਟਿਕਟੋਕ ਤੁਸੀਂ ਦੇਖਿਆ ਸੀ ਪਿੱਛੇ ਚੱਲਿਆ, ਅਤੇ ਚੰਗੇ ਭਲੇ ਸਰਦਾਰ, ਚੰਗੇ ਭਲੇ ਸਿਆਣੇ ਬਿਆਣੇ ਉਹ ਟਿਕਟੋਕ 'ਤੇ ਕੀ ਕੰਜਰਖਾਨਾ ਕਰ ਰਹੇ ਸੀ। ਇਹ ਰੁਝਾਨ ਬੜਾ ਮਾੜਾ, ਇਹ ਮਾਨਸਿਕ ਤੌਰ 'ਤੇ ਨਸਲਕੁਸ਼ੀ ਬੜੀ ਮਾੜੀ ਆ, ਸਾਨੂੰ ਸਮਝਣ ਦੀ ਲੋੜ। ਹਾਂ, ਸਮਾਜ ਵਾਸਤੇ ਕੁਝ ਚੰਗਾ ਕਰੋ, ਸਮਾਜ ਨੂੰ ਕੁਝ ਚੰਗਾ ਪੇਸ਼ ਕਰੋ। ਗਾਉਣ ਦੀ ਵਿੱਚ ਗੱਲ ਆ, ਕੁਝ ਚੰਗਾ ਗਾਓ ਜਿਹੜਾ ਸਮਾਜ ਨੂੰ ਸੇਧ ਦੇਵੇ। ਮੂਸੇ ਵਾਲੇ ਨੇ ਜਿਵੇਂ ਹੁਣ ਆ ਸੰਜੇ ਦੱਤ ਦੇ ਗਾਣੇ ਦੀ ਗੱਲ ਵੇਖੋ ਕੀ ਪੇਸ਼ ਕੀਤਾ, ਕੀ ਸੇਧ ਦੇ ਰਿਹਾ ਤੂੰ ਕਿ ਬਹੁਤ ਕਰਤੂਤ ਦਾ ਕੰਮ ਕੀਤਾ ਸੀ, ਦੇਸ਼ ਵਿਰੁੱਧ ਕੰਮ ਕੀਤਾ ਸੀ ਉਹਨੇ, ਦੇਸ਼ ਵਿਰੋਧ ਦਾ ਪਰਚਾ ਹੋਇਆ ਸੀ ਉੱਥੇ। ਕੀ ਨੌਜਵਾਨ ਨੂੰ ਇਹ ਸੇਧ ਦਿੱਤੀ ਜਾ ਰਹੀ ਵੀ ਤੁਸੀਂ ਆਹ ਕਰਤੂਤਾਂ ਕਰੋ? ਸੋ ਇਹ ਕਿਤੇ ਨਾ ਕਿਤੇ ਰੁਝਾਨ ਨੂੰ ਠੱਲ ਪਾਉਣ ਦੀ ਲੋੜ ਆ। ਪ੍ਰਸ਼ਾਸਨ ਵੀ ਸਖਤ ਹੋਵੇ, ਅਤੇ ਜਿਹੜੇ ਆ ਲੋਕ ਨੇ ਜਿਹੜੇ ਇਹਨਾਂ ਦੇ ਇਹਨਾਂ ਨੂੰ ਡਿਫੈਂਡ ਕਰਦੇ ਨੇ, ਇਹਨਾਂ ਨੂੰ ਵੀ ਸਮਝਣ ਦੀ ਲੋੜ ਆ ਵੀ ਅਸੀਂ ਇਹਨਾਂ ਨੂੰ ਡਿਫੈਂਡ ਨਾ ਕਰੀਏ, ਗਲਤ ਨੂੰ ਗਲਤ ਕਹੀਏ ਜਿਹੜਾ ਗਲਤ ਆ। ਸੋ ਬਿਲਕੁਲ ਸਹੀ ਗੱਲ ਹੈ। ਆਡੀਓ ਦੇ ਵਿੱਚ ਅਸੀਂ ਸੁਣਿਆ ਸੀ ਕਿ ਕਿਸ ਤਰੀਕੇ ਦੇ ਨਾਲ ਲਾਹਣਤਾਂ ਜਿਹੜੀਆਂ ਸੀ ਉਹ ਨੀਟੂ ਛਟਰਾਵਲੀ ਨੂੰ ਇਸ ਕਰਕੇ ਪਈਆਂ ਸੀ ਕਿ ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਉਹ ਕਿਤੇ ਨਾ ਕਿਤੇ ਭੰਗ ਕਰਦਾ ਨਜ਼ਰ ਆ ਰਿਹਾ ਸੀ। ਅਤੇ ਨੀਟੂ ਛਟਰਾਂ ਵਾਲਾ ਹੁਣ ਪੁਲਿਸ ਕਾਰਵਾਈ ਜਿਹੜੀ ਉਹਦੇ ਉੱਤੇ ਹੋਣੀ ਸੀ, ਪਰ ਸਿੰਘਾਂ ਦਾ ਦਿਲ ਜਿਹੜਾ ਉਹ ਬਹੁਤ ਵੱਡਾ, ਜਿਸ ਤਰ੍ਹਾਂ ਬਾਬਾ ਜੀ ਨੇ ਗੱਲ ਕੀਤੀ ਕਿ ਸਾਡਾ ਦਿਲ ਵੱਡਾ ਹੈ, ਇਸ ਕਰਕੇ ਉਹਨੂੰ ਮਾਫ਼ੀ ਜ਼ਰੂਰ ਦਿੱਤੀ ਜਾਏਗੀ, ਪਰ ਜੇਕਰ ਉਹ ਸਿੰਘਾਂ ਕੋਲ ਆ ਕੇ ਇੱਥੇ ਮਾਫ਼ੀ ਖੁਦ ਮੰਗੇਗਾ ਫਿਰ ਮਾਫ਼ੀ ਦਿੱਤੀ ਜਾਏਗੀ। ਅਤੇ ਜਿਹੜੇ ਲੋਕ ਕਮੈਂਟ ਕਰਦੇ ਨੇ ਵੱਖ ਵੱਖ ਕਮੈਂਟ, ਜਿੱਦਾਂ ਹੀ ਖਬਰ ਚੜ੍ਹਦੀ ਹੈ ਫੇਸਬੁੱਕ ਦੇ ਉੱਤੇ ਜਾਂ ਯੂਟਿਊਬ ਦੇ ਉੱਤੇ, ਕਮੈਂਟ ਕਰਨ ਵਾਲੇ ਜਿਹੜੇ ਇਹ ਸੋਚ ਰਹਿਣ ਹਮੇਸ਼ਾ ਕਿ ਜ਼ਰੂਰੀ ਅਮੀਰੀ ਅਤੇ ਗਰੀਬੀ ਨਹੀਂ ਹੁੰਦੀ, ਗਰੀਬ ਦੇ ਨਾਲ ਵੀ ਜੇਕਰ ਉਹ ਵਿਵਾਦਿਤ ਗੱਲ ਕਰੇਗਾ ਤਾਂ ਉਹਦੇ ਨਾਲ ਵੀ ਉਸ ਤਰੀਕੇ ਦੇ ਨਾਲ ਹੀ ਹਰ ਕੋਈ ਜਿਹੜਾ ਸੱਚਾ ਇਨਸਾਨ ਹੈ, ਮੀਡੀਆ ਵਾਲੇ ਹੋਣ ਜਾਂ ਸਿੰਘ ਜਥੇਬੰਦੀਆਂ ਹੋਣ, ਹਮੇਸ਼ਾ ਉਹਦੇ ਨਾਲ ਵੀ ਚੱਲਦੀਆਂ ਨੇ। ਜੇਕਰ ਗਰੀਬ ਗਲਤ ਟਿੱਪਣੀ ਕਰੇਗਾ ਤਾਂ ਉਹਦੇ ਖਿਲਾਫ਼ ਵੀ ਹੋਣਗੀਆਂ, ਜੇ ਅਮੀਰ ਗਲਤ ਟਿੱਪਣੀ ਕਰੇਗਾ ਤਾਂ ਉਹਦੇ ਖਿਲਾਫ਼ ਵੀ ਲਗਾਤਾਰ ਚੱਲਦੀਆਂ ਨੇ। ਪਰ ਫਿਰ ਵੀ ਜਿਹੜੇ ਕਮੈਂਟ ਕਰਨ ਵਾਲੇ ਆ ਉਹ ਥੋੜ੍ਹਾ ਜਿੰਨਾ ਆਪਣੇ ਆਪ ਵੱਲ ਵੀ ਵੇਖ ਲੈਣ ਕਿ ਕਿਸ ਤਰੀਕੇ ਦੇ ਨਾਲ ਅਸੀਂ ਕਮੈਂਟ ਕਰਦੇ ਪਏ ਹਾਂ, ਕਿ ਗੁਰੂ ਦੀ ਬਾਣੀ ਦੇ ਨਾਲ ਜੇ ਕੋਈ ਗਲਤ ਕਰੇਗਾ, ਛੇੜਛਾੜ ਕਰੇਗਾ, ਜਾਂ ਗੁਰੂ ਨੂੰ ਲੈ ਕੇ ਕੋਈ ਗਲਤ ਟਿੱਪਣੀਆਂ ਕਰੇਗਾ, ਕਿ ਸਿੰਘ ਜਾਂ ਫਿਰ ਤੁਸੀਂ ਖੁਦ ਹੀ ਉਹਨੂੰ ਬਖਸ਼ ਦਿਓਗੇ? ਕੈਮਰਾਮੈਨ ਦੀਪਕ ਬਜਾਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ। ਜਿਹੜੀ ਉਹ ਸਿਮ ਆਵਾਜ਼ ਲੜਾਉ ਤਬੈ ਗੋਬਿੰਦ ਸਿੰਘ ਨਾਮ ਸਵਾ ਲੱਖ ਸੇਕ ਲੜਾਉ। ਸੋ ਉਹ ਪੰਕਤੀ ਜਿਹੜੀ ਸੀਗੀ ਇਹਨੇ ਉੱਥੇ ਵਰਤੀ ਇੱਕ ਗਾਣੇ ਦੇ ਉੱਤੇ, ਤੇ ਇਸ ਤਰੀਕੇ ਨਾਲ ਵਰਤੀ ਕਿ ਮੈਂ ਇੱਕ ਇਹੋ ਜਿਹਾ ਗਾਇਕ ਤਿਆਰ ਕਰੂੰਗਾ ਜਿਹੜਾ 1.25 ਲੱਖ ਦੇ ਉੱਤੇ ਭਾਰੀ ਹੋਊਗਾ। ਜ਼ਹਿਰ ਦੀ ਮਾਤਰਾ ਭਾਵੇਂ ਭਾਜੀ ਥੋੜ੍ਹੀ ਹੋਵੇ ਸੁਚੈਨ ਜੀ, ਭਾਵੇਂ ਜ਼ਿਆਦਾ ਹੋਵੇ, ਜ਼ਹਿਰ ਯਾਰ ਹੀ ਹੁੰਦਾ। ਅੱਜ ਉਹ ਇਹ ਗਲਤੀ ਕਰੂਗਾ, ਕੱਲ੍ਹ ਨੂੰ ਇਹਦੇ ਵੱਲ ਵੇਖ ਕੇ ਹੋਰ ਭਾਉਂਗਾ।